अजनाला घटना तो बाद अज अमृतसर विच शिवसेना बाल ठाकरे दे आगुआं वल्लों भाई अमृतपाल दा पुतला फूकण दी कोशिश की गई। जिदा ही पुलिस नूं इस गल दी पनख लगी तां पुलिस ने मौके ते पहुंच के शिवसेना बाल ठाकरे दे आगुआं नूं पुतला फूकण तों रोकिया अते हिरासत विच लै लिया। गलबात दौरान शिव सैनिकां ने कहा कि अमृतपाल पंजाब दा माहौल खराब कर रहा है, असीं अज पुतला फूकण आए सी पर पुलिस नाल समझौता हो गया, 7 दिनां दे अंदर अगर अमृतपाल ते कार्रवाई नहीं हुई तां इह दुबारा प्रदर्शन करांगे। दूजे पासे मौके ते पहुंचे ACP ने मीडिया नूं बिना कुछ कहे कहा कि कानून मुताबक इन्हां नूं हिरासत विच लिया गया है। देखो अमृतसर तों मनजिंदर सिंह दी खास रिपोर्ट। थले रखो यार, अजनाला घटना दे विच बहुत ही ज्यादा गलत काम होया। बहुत ही निंदा योग घटना। अज भी असि समर्थ प्रोटेस्ट कर लगे अमृतपाल समर्थ, लेकिन तुहानू पता है कि शिवसेना ने हमेशा पंजाब च अमन ते शांति दी गल कीती। शिवसेना उदा बाला साहब ठाकरे एक ऐसा संगठन है जिन्हें पंजाब दे विकास, लेकिन पंजाब का माहौल खराब ना हो सानू आश्वासन दवाया कि प्रशासन ने पुलिस प्रशासन के बड़े बड़े अधिकारियों ने कि भास्कर साहब उस घटना लैके साडी सरकार साडा प्रशासन के बड़े बड़े अधिकारी पूरी तरह सचेत ने और बहुत जल्द उन्होंने निर्णय लिता जाएगा। उन्होंने विश्वासन तो बाद असी अज का प्रोटेस्ट जरा स्थगित करता गया, इनू खत्म ना समझो स्थगित करता गया कि सानू उन्होंने सानू अज 7 दिन का टाइम प्रशासन मंगया साढ़े को सरकार ने प्रशासन के वे अधिकारी ने कि 7 दिन के उनके खिलाफ कोई ना कोई कार्रवाई करा। उस समय से असं अज उस अपने इस प्रोटेस्ट को रोकता जे पुलिस का डर होगा तो अस अज काम नहीं करते। मैं हमेशा एक गल कही है कि शिवसेना एक एकमात्र ऐसा संगठन है जिन्हें पंजाब ने अमन शांति की गल की है और असं भी चाहते हैं कि पंजाब के 1984 वाला दोबारा दौड़ना पैदा हो, चाहे उनका कारण असं भी ना बनीए, असं किसी ना किसी चीज़ का कारण नहीं बनना चाहते, लेकिन असी हमेशा प्रशासन से शांति न मिलकर चलने चाहिए। सानू प्रशासन ने आश्वासन दिलाया कि 7 दिन की वेट कर लो, 7 दिन बाद चाहे तुम पुतला फूक लो, चाहे तुम प्रोटेस्ट कर लो, चाहे अभी तुम रोकोंगे नहीं, लेकिन 7 दिन वास्ते सानू पुलिस प्रशासन का नाल चलना पेगा। अभी सानू विश्वास दिलाया तो कितना कितने लॉ एंड ऑर्डर समझौता बाला साहब ठाकरे का सफाई जिस दिन डर गया वो बाला साहब ठाकरे सफाई नहीं है, भास्कर शिवसेना बाला साहब ठाकरे सफाई है, ऐड रहेगा। बाला साहब ठाकरे एक ऐसा शख्स थी जो 1984 का दौर थी पंजाब के कतलेआम हो रहे थे, बाला साहब ठाकरे ने महाराष्ट्र की गल कही थी अगर मेरे केस सिख परिवार को आ जाई तो सरकार जिम्मेवार हो गया, ऐसे करके अभी बाला साहब ठाकरे सफाई हाँ। अभी अच्छ अभी अमृतपाल के खिलाफ प्रोटेस्ट करना सी, ठीक है, सानू प्रशासन ने शौसत लाया कि 7 दिन का टाइम लो, 7 दिन पे जे अभी कार्रवाई नहीं करा उनके खिलाफ तो तुम जो मर्जी करो तू अभी रोका की करना से कोई FIR दर्ज नहीं की जा रही, देखो पुलिस का काम है दबा पाना, लेकिन मैं पहले कह रहा बाला साहब ठाकरे सफाई मैं डर वाला नहीं, देखो कुछ नहीं करा 7 दिन बाद वेट करा 7 दिन भाई स्थगित किया असी प्रोग्राम स्थगित किया खत्म नहीं किया, इस करके अभी 7 दिन बाद अभी वेट करा जे प्रशासन अपने इरादे से साढ़े न खरा ना उतरिया तो शिवसेना उ करेगी जो अज कर जा रही थी 7 दिन बाद ये काम करा ਅਜਿਹਾ ਵਰਤਾਰਾ ਜਿਹੜਾ ਅੰਮ੍ਰਿਤਸਰ ਪੁਲਿਸ ਦਾ ਕਿਤੇ ਨਾ ਕਿਤੇ ਵੱਡੇ ਸਵਾਲ ਪੈਦਾ ਕਰਦੇ ਕਿ ਹੁਣ ਉਹ
ਕੋਈ ਨਾ ਕੋਈ ਆਏ ਦਿਨ ਪੁਰਸ਼ਾਂ ਦੇ ਬਾਰੇ ਤੇ ਕਦੀ ਇਹ ਖਾਲਸਾ ਬਾਰੇ ਤੇ ਕਦੀ ਇਹ ਆਪਣੀ ਸਿਕਿਉਰਿਟੀ ਵਧਾਉਣ ਵਾਸਤੇ ਕੋਈ ਨਾ ਕੋਈ ਸਿੱਖਾਂ ਦੇ ਪ੍ਰਤੀ ਦਾਗ ਰਹਿੰਦੇ ਆ ਇਹ ਬਰਦਾਸ਼ਤ ਕਰਨ ਤੋਂ ਬਾਰੀ ਆ ਪੰਜਾਬ ਸਰਕਾਰ ਅਸੀਂ ਕਿਸੇ ਹਿੰਦੂਆਂ ਦੇ ਨਾਲ ਸਾਡਾ ਕੋਈ ਵੈਰ ਨਹੀਂ ਅਸੀਂ ਹਿੰਦੂ ਭਾਈਚਾਰੇ ਯਾਨੀ ਕਿ ਰਲ ਕੇ ਸਾਰਾ ਪੰਜਾਬ ਇਹ ਕੰਮ ਕਰ ਰਹੇ ਹਾਂ ਇਹ ਜਿਹੜੇ ਕੁਝ ਬੰਦੇ ਸਰਾਰਤਾਂ ਕਰ ਰਹੇ ਨੇ ਤੇ ਉਹ ਪੰਜਾਬ 'ਚ ਲਾਂਬੂ ਲਾ ਰਹੇ ਨੇ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕੋਈ ਪੁਤਲਾ ਸਾੜ ਕੇ ਵੇਖੇ ਤਾਂ ਅਸੀਂ ਪੁਤਲੇ ਨਹੀਂ ਸਾੜ ਦੇਵਾਂਗੇ ਇਹਨਾਂ ਨੇ ਬੜਾ ਸੇਵਾ ਪਹਿਲਾਂ ਸਰਕਾਰਾਂ ਦੇ ਸ਼ਹਿਰ ਦੇ ਨਾਲ ਉਹਨੇ ਅਸੀਂ ਸਾੜ ਪੂਰਾ ਕਰਦਾ ਖਰਾਬ ਕਰਦਾ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚੋਂ ਜਿਹੜਾ ਜਲਾਣੇ ਦੇ ਵਿੱਚ ਜੋ ਵਾਕਿਆ ਹੋਇਆ ਗੁਰੂ ਗ੍ਰੰਥ ਸਾਹਿਬ ਨੂੰ ਅੱਗੇ ਆੜ ਬਣਾ ਕੇ ਲਿਆ ਗਿਆ ਤੁਸੀਂ ਹੱਕ ਵਿੱਚ ਹੋ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਆੜ ਵਾ ਸਾਰਾ ਜਦੋਂ ਤੁਸੀਂ ਨੰਦਗਾਹ ਦੇ ਵਿਖਾਏ ਹੋਣਗੇ ਉਦੋਂ ਵੀ ਗੁਰੂ ਗ੍ਰੰਥ ਸਾਹਿਬ ਦਾ ਸਾਰਿਆਂ ਨੇ ਵੋਟ ਆਸਰਾ ਲਿਆ ਹੋਊਗਾ ਜਿਹੜੀ ਵੋਟ ਆਸਰਾ ਅਲੱਗ ਚੀਜ਼ ਹੈ ਜਦੋਂ ਬੈਰੀਕੇਡ ਪਾਲਕੀ ਨਾਲ ਤੋੜੇਗੇ ਉਹ ਅਲੱਗ ਚੀਜ਼ ਹੈ ਜਦੋਂ ਇਹ ਕਾਰਨ ਕਿਉਂ ਕਰਨਾ ਪੈ ਗਿਆ ਕਿਉਂਕਿ ਪ੍ਰਸ਼ਾਸਨ ਇਸ ਵੇਲੇ ਬਹੁਤ ਵਧੀਆ ਚੱਲ ਰਿਹਾ ਹੈ ਜੇਕਰ ਕਿਤੇ ਸਰਕਾਰ ਹੋਰ ਕਿਸੇ ਦੀ ਹੁੰਦੀ ਆ ਤੇ ਜਿਹੜੇ ਨਾਲ ਤੁਰੇ ਫਿਰਦੇ ਆ ਉਹਨਾਂ ਨੂੰ ਪੁਲਿਸ ਚੁੱਕ ਕੇ ਅਰੈਸਟ ਕਰਕੇ ਜ਼ਿਲ੍ਹਾ 'ਚ ਭੇਜ ਦੇਣਾ ਸੀ ਪੁਲਿਸ ਦੇ ਨਾਲ ਧੱਕੇਸ਼ਾਹੀ ਨਹੀਂ ਕਰਨੀ ਜੀ ਪੁਲਿਸ ਵੀ ਕਾਨੂੰਨ ਦਾ ਇੱਕ ਪਹਿਲੂ ਆ ਇਹਨਾਂ ਨੇ ਸਾਰੀ ਸੇਫਟੀ ਰੱਖਣੀ ਆ ਪੁਲਿਸ ਨੇ ਅਸੀਂ ਪੁਲਿਸ ਦੇ ਨਾਲ ਜੇਕਰ ਕਾਨੂੰਨ ਨੂੰ ਹੱਥ ਲਵਾਂਗੇ ਤਾਂ ਸਾਡੇ 'ਤੇ ਫਿਰ ਪੀਡਬਲਿਊ ਐਫ ਆਈ ਆਰ ਦਰਜ ਹੋ ਗਈ ਆ ਇਸ ਕਰਕੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਸਾਥ ਜੀ ਸਾਥ ਲੈ ਕੇ ਇਹ ਜਿਹੜੇ ਲੋਕ ਨੇ ਇਹਨਾਂ ਨੂੰ ਰੱਦ ਕਰਨੀ ਚਾਹੀਦੀ ਆ ਜਿਹੜਾ ਪ੍ਰਸ਼ਾਸਨ ਦੇ ਨਾਲ ਕੋਈ ਵੀ ਨਹੀਂ ਕੀ ਕਰਦਾ ਤੇ ਪ੍ਰਸ਼ਾਸਨ ਨੂੰ ਅਸੀਂ ਮੈਨੂੰ ਪਤਾ ਲੱਗਾ ਕਿ ਇਹਦੇ ਪੁਲਾਂ ਸਾੜਿਆ ਜਾ ਰਿਹਾ ਵਾ ਚਾਹੇ ਤੁਰੰਤ ਆਣ ਕੇ ਲੇਖਕ ਪੁਲਿਸ ਨੇ ਉਹਨਾਂ ਬੰਦਿਆਂ ਨੂੰ ਜਿਹੜਾ ਫੜ ਕੇ ਤੇ ਸੇਮ ਕਿ ਕੋਈ ਪਾ ਪੰਜਾਬ ਵਿੱਚ ਭੜਕਾਊ ਜਾਂ ਨਾ ਕੀਤਾ ਜਾਵੇ ਤੇ ਨਾ ਉਹ ਜਾਂ ਕੰਮ ਕੀਤਾ ਜਾਵੇ ਕਿਸੇ ਦੇ ਪੂਰੇ ਨਾ ਫੜੇ ਜਾਣ ਮਾਈਕ ਥੱਲੇ ਕਰ ਲਓ ਸਿਰ ਤੇ ਥੋੜੀ ਰੱਖ ਲਿਆ ਥੱਲੇ ਕਰ ਮਾਈਕ ਹਾਂਜੀ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਸ਼ਿਵ ਸੈਨਾ ਵੱਲੋਂ ਪੁਤਲਾ ਫੂਕਿਆ ਜਾਣਾ ਭਾਈ ਅੰਮ੍ਰਿਤਪਾਲ ਸਿੰਘ ਦੇਖੋ ਜੀ ਜਿਹੜੀ ਸ਼ਿਵ ਸੈਨਾ ਵਾਲੇ ਕੁਝ ਸ਼ਰਾਰਤੀ ਅੰਸਰ ਨੇ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਜਿਹੜਾ ਅੰਮ੍ਰਿਤਪਾਲ ਦਾ ਅੱਜ ਪੁਤਲਾ ਲੱਗੇ ਹੈ ਸਾੜਨ ਸਾਨੂੰ ਜਦੋਂ ਪਤਾ ਲੱਗਾ ਤੁਸੀਂ ਆਏ ਹਾਂ ਪਰ ਸਾੜੇ ਤੋਂ ਪਹਿਲਾਂ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ ਪੁਲਿਸ ਇਸ ਵੇਲੇ ਜਿਹੜੇ ਫਰਜ਼ ਇਹ ਸਮਝ ਰਹੀ ਹੈ ਬਹੁਤ ਵਧੀਆ ਸਮਝ ਰਹੀ ਹੈ ਪੁਲਿਸ ਦਾ ਧੰਨਵਾਦ ਕਰਦੇ ਹਾਂ ਪਰ ਪੁਲਿਸ ਨੂੰ ਸਾਨੂੰ ਸਾਥ ਦੇਣਾ ਚਾਹੀਦਾ ਪੁਲਿਸ ਦਾ ਸਾਥ ਲਈਏ ਤੇ ਪੁਲਿਸ ਨੂੰ ਸਾਥ ਲਈਏ ਕਈ ਭਾਵੇਂ ਨਸ਼ੇ ਨਸ਼ਾ ਤਸਕਰ ਆ ਤਾਂ ਹੀ ਉਹ ਉਹਨਾਂ ਦੇ ਬੰਦ ਹੋਣਗੇ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ ਤੇ ਉਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਤੇ ਪੰਜਾਬ ਪੁਲਿਸ ਨੇ ਆਪਣੀ ਬਣਦੀ ਕਾਰਵਾਈ ਨੂੰ ਸੇਫ ਰੱਖਣ ਵਾਸਤੇ ਸਾਰੇ ਪੰਜਾਬ ਨੂੰ ਅੰਮ੍ਰਿਤਸਰ ਸ਼ਹਿਰ ਨੂੰ ਤੇ ਤੁਰੰਤ ਉਹਨਾਂ ਬੰਦਿਆਂ ਨੂੰ ਫੜ ਕੇ ਤੇ ਥਾਣੇ ਵਿੱਚ ਲੈ ਗਏ ਆ ਤੇ ਪੁਤਲੇ ਨਹੀਂ ਸਾੜਨਾ ਅਸੀਂ ਇਹਨਾਂ ਦੇ ਸਾੜਨੇ ਆ ਤੇ ਨਾ ਇਹ ਸਾਡੇ ਕੋਈ ਅੰਮ੍ਰਿਤਪਾਲ ਵਰਗੇ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਸ਼ਾਂ ਦੇ ਤੇ ਨਾ ਹੀ ਕਿਸੇ ਖਾਸ ਤਾਂ ਦੇ ਪੁਤਲੇ ਨਹੀਂ ਸਾੜਨੇ ਵਾਂਗੇ ਨਾ ਕਮਲ ਜੀ ਤੁਸੀਂ ਕੀ ਕਹਿ ਰਹੇ ਹੋ ਤੁਸੀਂ ਕਿਉਂ ਚਾਹੁੰਦੇ ਹੋ ਇਸ ਬਾਰੇ ਤੁਸੀਂ ਜਬਰਦਸਤੀ ਲੈ ਕੇ ਚੱਲੇ ਹੋ ਕਿਹੜਾ ਕਾਨੂੰਨ ਹੈ ਰਾਈਟ ਹੋ ਜਦੋਂ ਤੁਸੀਂ ਉਹ ਕਹਿ ਰਹੇ ਅਸੀਂ ਉਹਨਾਂ ਨਾਲ ਗੱਲ ਕਰ ਰਹੇ ਹਾਂ ਅਸੀਂ ਉਹਨਾਂ ਨੂੰ ਕੋਈ ਜਬਰਦਸਤੀ ਆਪਣੀ ਪਰ ਤੁਸੀਂ ਸਾਨੂੰ ਕਿਉਂ ਮਤਲਬ ਆਪਣੇ ਦਬਾਅ ਹੇਠ ਲੈ ਰਹੇ ਵੀ ਤੁਸੀਂ ਕੀ ਕਰਨਾ ਚਾਹੁੰਦੇ ਹੋ ਸਾਨੂੰ ਸੀਨੀਅਰ ਅਫਸਰ ਵੱਲੋਂ ਹੁਕਮ ਹੈ ਅਸੀਂ ਉਹਨਾਂ ਦੀ ਪਾਲਣਾ ਕੀਤੀ।